ਕਰਮਜੀਤ ਪੂਰਾ ਔਖਾ ਭਰਾ ਹੋ ਗਿਆ। ਕਰਮਜੀਤ ਕੀ ਲੈਣਾ ਤੈਨੂੰ ਦੱਸਣਾ ਤੂੰ? ਲੈਣ ਕੋ ਲੈਣੀ ਸੀ, ਇਹ ਤਾਂ ਬਹੁਤ ਫਰਕ ਪਿਆ, ਫਿਰ ਇਹਦਾ ਫਰਕ ਪਿਆ ਹਨਾ, ਤੇ ਆ ਮਿਲ ਨਹੀਂ ਰਹੀ ਲੈਣੀ ਗਾ। ਲੜਿਆ ਨਾ ਕਰ ਕਰਮਜੀਤ, ਤੂੰ ਨਾ ਲੜਦੇ ਲੜਦੇ ਨਹੀਂ ਹੁੰਦੇ, ਪਹਿਲਾਂ ਲੱਭ ਤਾਂ ਲੈਣ ਦੇ, 40-65 ਤਾਂ ਹੋਜੂ, ਕੋਈ ਗੱਲ ਨਹੀਂ, 40-65 ਵੀ ਹੋਜੂ, ਤੇ ਅਜੇ ਲੱਭ ਨਹੀਂ ਰਹੀ, ਵੀਰ ਲੱਗ ਰਿਹਾ ਹੈਗਾ, ਤੇ ਅਜੇ ਲੱਭੀ ਨਹੀਂ, ਮਿਲਣਾ ਤਾਂ ਬਹਾ ਲੱਭ ਗਈ ਬਾਈ। ਚਲੋ ਵੀ ਕਰਮਜੀਤ ਲੱਭ ਗਈ, ਫਿਰ ਲੈ ਲਾ ਕਿੰਨੀ ਲੈਣੀ ਆ, ਚੱਲੀਏ ਫਿਰ, ਬਹੁਤ ਲੇਟ ਹੋ ਗਿਆ ਅੱਜ ਆਪਾਂ। ਅਤੇ ਉਦੋਂ ਬਾਅਦ ਸਾਰਾ ਕੰਮ ਨਿਬੜ ਗਿਆ ਸੀਗਾ, ਕੰਮ ਕੁੰਮ ਨਿਬੇੜ ਕੇ ਕਰਮਜੀਤ ਤੋਂ ਵੀ ਸਮਾਨ ਸਮੂਨ ਇਹਨੇ ਵੀ ਲੈ ਲਿਆ ਸੀਗਾ, ਅਤੇ ਬਸ ਹੁਣ ਫਿਰ ਚੱਲ ਦਿਆਂਗੇ। ਉੱਧਰੋਂ ਵਿੱਕੀ ਵਾਜਾ ਮਾਰ ਰਿਹਾ ਹੈਗਾ, ਜੇ ਵਿੱਕੀ ਨੇ ਕਹਿਤਾ ਤਾਂ ਦੇਖਦੇ ਹਾਂਗੇ, ਇੱਕ ਦੋ ਕੰਮ ਹੋਰ ਨੇ ਛੋਟੇ ਮੋਟੇ, ਉਹ ਵੀ ਨਿਬੇੜ ਲਾਂਗੇ। ਅਤੇ ਕਰਮਜੀਤ ਹੋਰ ਤਾਂ ਕੁਝ ਚਾਹੀਦਾ? ਤੇਰਾ ਤਾਂ ਆਹੀ ਕੰਮ ਦੀ ਮਿਹਣਾ, ਬਸ ਠੀਕ। ਅਤੇ ਉਦੋਂ ਬਾਅਦ ਆ ਗਏ ਤੇਗੇ ਵਿੱਕੀ ਕੋਲ, ਵਿੱਕੀ ਫੋਨ ਕਰ ਰਿਹਾ ਕਹੂੰਗਾ ਵੀ ਚਾਹ ਪੀਣੀ ਆ। ਹਰਦੀਪ ਜੀ ਸਤਿ ਸ਼੍ਰੀ ਅਕਾਲ ਜੀ, ਅਤੇ ਹਰਦੀਪ ਕਰਦਾ ਅੱਡ ਹੋਣੇ, ਕਹਿੰਦਾ ਹਰਦੀਪ ਨੂੰ ਬੋਲਦਾ ਵੀ ਨਹੀਂ, ਉਹ ਠੀਕ ਆ, ਵਿਰਾਟ ਕੋਹਲੀ ਕੇ ਪੈਰ ਛੂਤੇ ਹੈ। ਪਿੰਡ ਦੇ ਲਾਲਾਂ ਵਾਲੇ ਪੀਰ, ਅਸੀਂ ਉੱਥੋਂ ਆ ਗਏ ਤੇ ਫਿਰ ਸਮਾਣੇ ਤੋਂ ਸੋਚਿਆ ਚੱਲ ਇੱਧਰ ਪੀਰਾਂ ਕਹਿੰਦੇ ਗੇੜਾ ਮਾਰ ਕੇ ਆਈਏ, ਤੇ ਦੇਖੋ ਵਧੀਆ ਕੈਵੀ ਸੇਵਾਦਾਰ ਪੱਕਾ ਹੈ ਹਨਾ, ਹੋਰ ਚਾਹੇ ਕੋਈ ਇੱਥੇ ਆਵੇ ਨਾ ਆਵੇ, ਕੈਵੀ ਪੱਕਾ ਆਉਂਦਾ। ਇੱਕ ਇੰਦਰ ਆ, ਇੰਦਰ ਕੇ ਤਿੰਦਰ ਦੇਵਤਾ ਦਾ ਨਾ, ਜਤਿੰਦਰ, ਹੋਰ ਫਿਰ ਕਹਿ ਵੀ ਨਵੀਂ ਤਾਜੀ ਸਿਹਤਾਂ ਠੀਕ ਨੇ, ਫਿਰ ਤਾਂ ਹੁਣ ਵਿਆਹ ਦੇਖਿਆ ਦੋ ਦਿਨ ਹੈਨਾ, ਕਿਹਦਾ ਹੋਵੇ ਭਿੰਦੇ ਦਾ ਹੈ ਨਾ, ਅਤੇ ਇਹ ਨੇ ਜੀ ਮੁੰਡੇ ਦੋਨੇ ਸੇਵਾਦਾਰ, ਅਤੇ ਆ ਜਾਓ ਬਾਕੀ ਚੱਲ ਦਿਆਂਗੇ। ਇੱਕ ਦੋ ਕੰਮ ਹੋਰ ਨੇ ਛੋਟੇ ਮੋਟੇ ਨਾਲ ਤਾਂ ਉਹ ਕੰਮ ਨਿਬੇੜਦੇ, ਬਾਕੀ ਹੁਣ ਸਮਾਨ ਵਾਲੇ ਕੰਮ ਸਾਰੇ ਨਿਬੜ ਗਏ। ਅਤੇ ਅੱਗੇ ਅੱਜ ਬਾਬੇ ਮੌਸਮ ਜਿਹਾ ਫਿਰ ਖਰਾਬ ਹੋ ਗਿਆ, ਹੈ ਨਾ, ਪਹਿਲਾਂ ਖੇਤੀਆਂ ਵੱਢੀ ਜਾਂਦੀਆਂ, ਖੇਤੀ ਲਾਗ ਦੀ ਖੇਤੀ ਵੱਢੀ ਜਾਂਦੀ, ਫਰਕ ਪੈ ਗਿਆ।